क्यूबिटेक स्टूडियो में तुहाडा स्वागत है। अज असीं पढ़ांगे पॉल डिराक की किताब द प्रिंसीपल्स ऑफ क्वांटम मैकेनिक्स का अगला चैप्टर डेल्टा फंक्शन। और शुरुआत करते हैं। Our work in chapter 10 led us to consider quantities involving a certain kind of infinity। ਤਾਂ ਅਸੀਂ ਚੈਪਟਰ 10 ਦੇ ਵਿੱਚ ਜਿਹੜਾ ਸਾਡਾ ਕੰਮ ਸੀਗਾ ਉਸਨੇ ਸਾਨੂੰ ਅਜਿਹੀਆਂ ਮਾਤਰਾਵਾਂ ਤੇ ਵਿਚਾਰ ਕਰਨ ਲਈ ਪ੍ਰੇਰਿਤ ਕੀਤਾ ਜਿਨ੍ਹਾਂ ਦੇ ਵਿੱਚ ਇੱਕ ਖਾਸ ਕਿਸਮ ਦੀ ਇਨਫਿਨਿਟੀ ਸ਼ਾਮਲ ਸੀ। To get a precise notation for dealing with these infinities, we introduce a quantity delta of x depending on a parameter x satisfying the conditions integral from minus infinity to plus infinity, delta of x dx is equal to 1, where delta x is equal to 0 for x not equal to 0। ਤਾਂ ਇਹਨਾਂ ਜਿਹੜੀਆਂ ਇਨਫਿਨਿਟੀਆਂ ਸੀਗੀਆਂ ਇਹਨਾਂ ਦੇ ਨਾਲ ਵਰਤਣ ਦੇ ਲਈ ਇੱਕ ਸ਼ੁੱਧ ਧਾਰਨਾ ਪ੍ਰਾਪਤ ਕਰਨ ਦੇ ਲਈ ਅਸੀਂ ਇੱਕ ਮਾਤਰਾ ਡੈਲਟਾ ਆਫ ਐਕਸ ਪੇਸ਼ ਕੀਤੀ ਜੋ ਕਿ ਪੈਰਾਮੀਟਰ ਐਕਸ ਦੇ ਉੱਤੇ ਨਿਰਭਰ ਕਰਦੀ ਹੁੰਦੀ ਹੈ ਤੇ ਇਹਨਾਂ ਸ਼ਰਤਾਂ ਨੂੰ ਪੂਰੀਆਂ ਇਹਨਾਂ ਸ਼ਰਤਾਂ ਦੇ ਉੱਤੇ ਖਰੀ ਉਤਰਦੀ ਹੈ ਕਿ ਜਿਹੜਾ ਇੰਟੀਗਰਲ ਹੈ ਮਾਈਨਸ ਇਨਫਿਨਿਟੀ ਟੂ ਪਲੱਸ ਇਨਫਿਨਿਟੀ ਤੱਕ ਦੀ ਲਿਮਿਟ ਦਾ ਡੈਲਟਾ ਆਫ ਐਕਸ ਡੀ ਐਕਸ ਇਜ਼ ਇਕੁਅਲ ਟੂ 1 ਕਿ ਪੂਰਾ ਇੱਕ ਬਣ ਜਾਂਦਾ ਇਹ ਜਿੱਥੇ ਡੈਲਟਾ ਐਕਸ 0 ਹੋ ਜਾਂਦਾ ਜਿੱਥੇ ਐਕਸ ਨਾਟ ਇਕੁਅਲ ਟੂ 0 ਹੋਵੇ। To get a picture of delta of x, take a function of the real variable x which vanishes everywhere except inside a small domain of length epsilon say surrounding the origin x is equal to 0 and which is so large inside this domain that its integral over this domain is unity। ਇਸ delta of x ਦੀ ਸਮਝ ਪ੍ਰਾਪਤ ਕਰਨ ਦੇ ਲਈ ਇੱਕ ਫੰਕਸ਼ਨ ਤੇ ਵਿਚਾਰ ਕਰੋ ਜੋ ਰੀਅਲ ਵੇਰੀਏਬਲ ਐਕਸ ਦਾ ਫੰਕਸ਼ਨ ਹੋਵੇ ਜੋ ਕਿ ਇੱਕ ਛੋਟੀ ਜੀ ਡੋਮੇਨ ਦੇ ਅੰਦਰ ਸਿਰਫ ਬਹੁਤ ਹਾਈ ਲੈਂਥ ਐਪਸਾਈਲਨ ਪ੍ਰਾਪਤ ਕਰ ਲੈਂਦਾ ਤੇ ਬਾਕੀ ਸਭ ਜਗ੍ਹਾ 0 ਹੋ ਜਾਂਦਾ ਹੈ। ਯਾਨੀ ਕਿ ਜੋ ਕਿ ਜਿਹੜੀ ਲੈਂਥ ਹੈ ਉਹ ਐਕਸ ਇਜ਼ ਇਕੁਅਲ ਟੂ 0 ਦੀ ਲੈਂਥ ਹੈ ਜਿਹੜੀ ਇੱਕ ਛੋਟੀ ਜੀ ਲੈਂਥ ਉਸਦੇ ਆਲੇ ਦੁਆਲੇ ਐਕਸ 0 ਦੇ ਜੋ ਜਦੋਂ ਹੁੰਦਾ ਤਾਂ ਉਸਦਾ ਜਿਹੜਾ ਇੰਟੀਗਰਲ ਹੈ ਉਹ ਤੋਂ ਐਡਾ ਜ਼ਿਆਦਾ ਵੱਡਾ ਬਣ ਜਾਂਦਾ ਹੈ ਕਿ ਉਹ ਜਿਹੜਾ ਉਸਦਾ ਇੰਟੀਗਰਲ ਦੀ ਟੋਟਲ ਵੈਲਿਊ ਇੰਟੀਗਰਲ ਜਿਵੇਂ ਆਪਾਂ ਸਮਝਦੇ ਹਾਂ ਕਿ ਏਰੀਆ ਅੰਡਰ ਕਰਵ ਹੁੰਦਾ ਉਹ 1 ਬਣ ਜਾਂਦਾ। ਯਾਨੀ ਕਿ ਅਗਰ ਇੱਕ ਰੈਕਟੈਂਗਲ ਆਪਾਂ ਜਿਵੇਂ ਲੈ ਲੈਂਦੇ ਹਾਂ ਕਿ ਉਸਦਾ ਜਿਹੜਾ ਅਗਰ ਉਸਦੀ ਲੈਂਥ ਆ ਜਿਹੜੀ ਉਹ ਬਹੁਤ ਸਮਾਲ ਹੋਵੇ ਤਾਂ ਉਹਦੀ ਜਿਹੜੀ ਹਾਈਟ ਹੈ ਉਹ ਉਨੀ ਉਹ ਜ਼ਿਆਦਾ ਵੱਡੀ ਲੈਣੀ ਪੈਂਦੀ ਹੈ ਤੇ ਉਹਨਾਂ ਦਾ ਜਿਹੜਾ ਗੁਣਨਫਲ ਆ ਉਹ 1 ਦੇ ਬਰਾਬਰ ਹੋ ਜਾਂਦਾ ਹੈ। The exact shape of the function inside this domain does not matter provided there are no unnecessary wild variations। For example, provided the function is always of order epsilon raised to power -1। ਤਾਂ ਜਿਹੜੇ ਫੰਕਸ਼ਨ ਦੀ ਅਸਲੀ ਸ਼ਕਲ ਹੈ ਜਿਹੜੀ ਇਸ ਡੋਮੇਨ ਦੇ ਅੰਦਰ ਉਸ ਨਾਲ ਕੋਈ ਫਰਕ ਨਹੀਂ ਪੈਂਦਾ ਬਸ਼ਰਤੇ ਕਿ ਉਸਦੇ ਵਿੱਚ ਫੰਕਸ਼ਨ ਦੇ ਵਿੱਚ ਜ਼ਿਆਦਾ ਬੇਤੁਕੀਆਂ ਜਿਹੀਆਂ ਤਬਦੀਲੀਆਂ ਗੈਰ ਜ਼ਰੂਰੀ ਤਬਦੀਲੀਆਂ ਨਾ ਹੋਣ। ਉਦਾਹਰਨ ਦੇ ਤੌਰ 'ਤੇ ਜਿਹੜਾ ਫੰਕਸ਼ਨ ਆ ਹਮੇਸ਼ਾ ਹੀ ਐਪਸਾਈਲਨ ਰੇਜ਼ ਟੂ ਪਾਵਰ ਮਾਈਨਸ ਦੇ ਆਰਡਰ ਦਾ ਜਿਵੇਂ ਹੋਵੇ। Then in the limit epsilon approaches to 0 this function will go over into delta of x। ਤਾਂ ਫਿਰ ਜਦੋਂ ਅਸੀਂ ਲਿਮਿਟ ਲੈਂਦੇ ਹਾਂ ਕਿ ਐਪਸਾਈਲਨ 0 ਦੇ ਬਰਾਬਰ 0 ਤੱਕ ਪਹੁੰਚਦਾ ਹੈ ਤਾਂ ਫਿਰ ਇਹ ਜਿਹੜਾ ਫੰਕਸ਼ਨ ਹੈ ਇਹ ਡੈਲਟਾ ਆਫ ਐਕਸ ਤੱਕ ਪਹੁੰਚ ਜਾਂਦਾ ਹੈ। Delta of x is not a function of x according to the usual mathematical definition of a function, which requires a function to have a definite value for each point in its domain, but is something more general, which we may call an improper function to show up its difference from a function defined by the usual definition। ਡੈਲਟਾ ਆਫ ਐਕਸ ਦਾ ਜਿਹੜਾ ਡੈਲਟਾ ਆਫ ਐਕਸ ਫੰਕਸ਼ਨ ਹੈ ਜੋ ਇਹ ਇੱਕ
ਗਣਿਤਿਕ ਭਾਸ਼ਾ ਪਰਿਭਾਸ਼ਾ ਹੁੰਦੀ ਹੈ ਜੋ ਫੰਕਸ਼ਨਾਂ ਦੀ, ਉਸਦੇ ਆਮ ਗਣਿਤਿਕ ਭਾਸ਼ਾ ਦੇ ਮੁਤਾਬਕ ਐਕਸ ਦਾ ਫੰਕਸ਼ਨ ਨਹੀਂ ਹੁੰਦਾ, ਜਿਸ ਨੂੰ ਕਿ ਜਿਹੜੀ ਆਮ ਗਣਿਤਿਕ ਭਾਸ਼ਾ ਉਸਦੇ ਵਿੱਚ ਜਿਵੇਂ ਇੱਕ ਫੰਕਸ਼ਨ ਨੂੰ ਇੱਕ ਨਿਸ਼ਚਿਤ ਮੁੱਲ ਰੱਖਣਾ ਪੈਂਦਾ ਇਸ ਦੀ ਡੋਮੇਨ ਦੇ ਹਰੇਕ ਬਿੰਦੂ ਦੇ ਲਈ, ਪਰ ਇਹ ਇੱਕ ਹੋਰ ਆਮ ਫੰਕਸ਼ਨ ਹੈ ਮੋਰ ਜਨਰਲ, ਵਿਚ ਵੀ ਮੇ ਕਾਲ ਐਨ ਇੰਪਰੋਪਰ ਫੰਕਸ਼ਨ, ਜਿਸ ਨੂੰ ਅਸੀਂ ਇੱਕ ਗਲਤ ਫੰਕਸ਼ਨ ਵੀ ਕਹਿ ਸਕਦੇ ਹਾਂ, ਟੂ ਸ਼ੋ ਅਪ ਇਟਸ ਡਿਫਰੈਂਸ ਫਰੋਮ ਏ ਫੰਕਸ਼ਨ ਡਿਫਾਈਨਡ ਬਾਈ ਦਾ ਯੂਜ਼ਲ ਡੈਫੀਨੇਸ਼ਨ। ਇਸ ਨੂੰ ਜਿਹੜੀ ਆਮ ਪਰਿਭਾਸ਼ਾ ਹੈ ਉਸ ਤੋਂ ਫਰਕ ਰੱਖਣ ਦੇ ਲਈ ਅਸੀਂ ਇਸ ਨੂੰ ਇੱਕ ਇੰਪਰੋਪਰ ਫੰਕਸ਼ਨ ਵੀ ਕਹਿ ਸਕਦੇ ਹਾਂ। Thus, delta of x is not a quantity which can be generally used in mathematical analysis like an ordinary function, but its use must be confined to certain simple types of expression for which it is obvious that no inconsistency can arise। ਤਾਂ ਇਸ ਤਰ੍ਹਾਂ ਨਾਲ ਜਿਹੜਾ ਡੈਲਟਾ ਆਫ ਐਕਸ ਫੰਕਸ਼ਨ ਹੈ, ਇਹ ਇੱਕ ਐਸੀ ਮਾਤਰਾ ਨਹੀਂ ਹੁੰਦੀ ਜਿਸ ਨੂੰ ਕਿ ਆਮ ਤੌਰ 'ਤੇ ਗਣਿਤਿਕ ਵਿਸ਼ਲੇਸ਼ਣ ਦੇ ਵਿੱਚ ਵਰਤਿਆ ਜਾਂਦਾ, ਇੱਕ ਆਮ ਫੰਕਸ਼ਨ ਦੀ ਤਰ੍ਹਾਂ, ਇੱਕ ਸਧਾਰਨ ਫੰਕਸ਼ਨ ਦੀ ਤਰ੍ਹਾਂ ਵਰਤਿਆ ਜਾਂਦਾ। ਇਸ ਤਰ੍ਹਾਂ ਦੀ ਇਹ ਮਾਤਰਾ ਨਹੀਂ ਹੁੰਦੀ, ਸਗੋਂ ਇਹ ਬਟ ਇਟਸ ਯੂਜ਼ ਮਸਟ ਵੀ ਕਨਫਾਈਨਡ ਟੂ ਸਰਟਨ ਸਿੰਪਲ ਟਾਈਪਸ ਆਫ ਐਕਸਪ੍ਰੈਸ਼ਨ, ਸਗੋਂ ਇਸ ਦੀ ਜਿਹੜੀ ਵਰਤੋਂ ਹੈ ਇਹ ਜ਼ਰੂਰੀ ਕੁਛ ਨਿਸ਼ਚਿਤ ਸਰਲ ਕਿਸਮਾਂ ਜਿਹੜੀਆਂ ਸਮੀਕਰਨਾਂ ਦੀਆਂ ਉਹਨਾਂ ਤੱਕ ਸੀਮਤ ਰਹਿਣੀ ਚਾਹੀਦੀ ਹੈ। ਫॉर ਵਿਚ ਇਟ ਇਜ਼ ਆਬਵੀਅਸ ਦੈਟ, ਜਿਨ੍ਹਾਂ ਦੇ ਲਈ ਇਹ ਸਪਸ਼ਟ ਹੁੰਦਾ ਹੈ ਕਿ ਕੋਈ ਵੀ ਜਿਹੜੀ ਅਸਥਿਰਤਾ ਹੈ ਉਹ ਨਾ ਉੱਠੇ। The most important property of delta of x is exemplified by the following equation। ਤਾਂ ਜਿਹੜੀ ਇਸ ਡੈਲਟਾ ਆਫ ਐਕਸ ਦੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਜਿਹੜੀ ਵਿਸ਼ੇਸ਼ਤਾ ਹੈ ਉਹ ਉਸ ਨੂੰ ਇਸ ਇਕੁਏਸ਼ਨ ਦੇ ਰਾਹੀਂ ਅਸੀਂ ਉਦਾਹਰਨ ਦੇ ਵਿੱਚ ਦੇਖ ਸਕਦੇ ਹਾਂ। ਇਹ ਉਦਾਹਰਨ ਹੈ ਇੰਟੀਗਰਲ ਫਰੋਮ ਮਾਈਨਸ ਇਨਫਿਨਿਟੀ ਟੂ ਪਲੱਸ ਇਨਫਿਨਿਟੀ ਐਫ ਆਫ ਐਕਸ ਡੈਲਟਾ ਆਫ ਐਕਸ ਡੀ ਐਕਸ ਇਜ਼ ਇਕੁਅਲ ਟੂ ਐਫ ਆਫ 0, where f of x is any continuous function of x। ਜਿੱਥੇ f of x ਹੈ ਜਿਹੜਾ ਇਹ x ਦਾ ਇੱਕ ਨਿਰੰਤਰ ਫੰਕਸ਼ਨ ਹੈ। We can easily see the validity of this equation from the above picture of delta of x। ਅਸੀਂ ਆਸਾਨੀ ਨਾਲ ਇਸ ਫੰਕਸ਼ਨ ਦੀ ਜਿਹੜੀ ਇਸ ਦੀ ਵੈਲਿਡਿਟੀ ਆ ਉਹ ਦੇਖ ਸਕਦੇ ਹਾਂ ਇਸ ਉੱਪਰ ਇਕੁਏਸ਼ਨ ਤੋਂ, ਜੋ ਕਿ ਡੈਲਟਾ ਆਫ ਐਕਸ ਦੀ ਜੋ ਤਸਵੀਰ ਹੈ ਇਸ ਤੋਂ ਅਸੀਂ ਇਸ ਨੂੰ ਇਸ ਦੀ ਜਿਹੜੀ ਵੈਲਿਡਿਟੀ ਆ ਉਹ ਸਮਝ ਸਕਦੇ ਹਾਂ। The left hand side of this equation can depend only on the values of f of x very close to the origin, so that we may replace f of x by its value at the origin, f is equal to f at 0, f of 0 without essential error। ਤਾਂ ਇਸ ਦੀ ਜਿਹੜੀ ਇਕੁਏਸ਼ਨ ਦੀ ਲੈਫਟ ਹੈਂਡ ਸਾਈਡ ਹੈ ਇਹ ਸਿਰਫ f of x ਦੀ ਵੈਲਿਊ ਦੇ ਉੱਤੇ ਡਿਪੈਂਡ ਕਰਦੀ ਹੈ, ਜੋ ਕਿ ਓਰੀਜਨ ਦੇ ਬਹੁਤ ਕੋਲ ਹੁੰਦਾ। ਤਾਂ ਸੋ ਵੀ ਮੇ ਰਿਪਲੇਸ ਐਫ ਆਫ ਐਕਸ ਬਾਈ ਇਟਸ ਵੈਲਿਊ ਐਟ ਓਰੀਜਨ। ਓਰੀਜਨ ਦੇ ਉੱਤੇ ਜਿਹੜੀ ਵੈਲਿਊ ਐਫ ਆਫ 0 ਨੂੰ ਅਸੀਂ ਇੱਥੇ ਐਫ ਆਫ ਐਕਸ ਦੀ ਜਗ੍ਹਾ ਬਦਲ ਸਕਦੇ ਹਾਂ ਵਿਦਾਊਟ ਐਸੈਂਸ਼ੀਅਲ ਈਰਰ, ਬਿਨਾਂ ਹੀ ਕੋਈ ਜ਼ਰੂਰੀ ਗਲਤੀ ਕੀਤੇ ਬਗੈਰ। ਤਾਂ ਦਿਸ ਇਕੁਏਸ਼ਨ ਦੈਨ ਫੋਲੋਜ਼ ਫਰੋਮ ਦਾ ਫਸਟ ਇਕੁਏਸ਼ਨ। ਤਾਂ ਫਿਰ ਇਹ ਇਕੁਏਸ਼ਨ ਜਿਹੜੀ ਇਸ ਪਹਿਲੀ ਇਕੁਏਸ਼ਨ ਤੋਂ ਪਹਿਲੀ ਇਕੁਏਸ਼ਨ ਦੇ ਤੋਂ ਕੰਮ ਕਰੇਗੀ। ਕਿਉਂਕਿ ਇੱਥੇ ਐਕਸ ਹੈ ਜਿਹੜਾ ਜਦੋਂ 0 ਹੁੰਦਾ ਤਾਂ ਫਿਰ ਇਹ ਜਦੋਂ ਐਕਸ ਨਾਟ ਇਕੁਅਲ ਟੂ 0 ਹੈ ਉਦੋਂ ਇਹ ਫੰਕਸ਼ਨ 1 ਹੁੰਦਾ। By making a change in the change of origin in this equation, we can deduce the formula। ਤਾਂ ਅਸੀਂ ਓਰੀਜਨ ਦੇ ਵਿੱਚ ਇੱਕ ਤਬਦੀਲੀ ਕਰਕੇ ਅਸੀਂ ਇਹ ਫਾਰਮੂਲਾ ਬਣਾ ਸਕਦੇ ਹਾਂ, ਇੰਟੀਗਰਲ ਫਰੋਮ ਮਾਈਨਸ ਇਨਫਿਨਿਟੀ ਟੂ ਪਲੱਸ ਇਨਫਿਨਿਟੀ ਐਫ ਆਫ ਐਕਸ ਡੀ ਡੈਲਟਾ ਆਫ ਐਕਸ ਮਾਈਨਸ 8 डी एक्स इज इक्वल टू एफ ऑफ ए, वेयर ए इज
एनी रियल नंबर जिथे ए है जिहड़ा कोई भी वास्तविक नंबर है असी ये फार्मूला बना सकते हैं एफ ऑफ एक्स मल्टीप्लाइड बाय डी डेल्टा ऑफ एक्स माइनस ए डी एक्स द इंटीग्रल है सारा -52 टू +∞ तक। ਅਸੀਂ ਇੱਥੇ ਰੀਜਨ ਦੇ ਵਿੱਚ ਐਕਸ ਮਾਈਨਸ ਏ ਦੇ ਨਾਲ ਕੁਛ ਤਬਦੀਲੀ ਕੀਤੀ ਓਰੀਜਨ ਦੇ ਵਿੱਚ ਤਾਂ ਜੋ ਜਿਹੜਾ ਐਕਸ ਹੈ ਜ਼ੀਰੋ ਦੇ ਬਰਾਬਰ ਨਾ ਰਹੇ ਕਿਉਂਕਿ ਇੱਥੇ ਐਫ ਆਫ ਐਕਸ ਹੈ ਇਹ ਜ਼ੀਰੋ ਦੇ ਉੱਤੇ ਇਸ ਦਾ ਫੰਕਸ਼ਨ ਹੈ ਜਿਹੜਾ ਉਹ ਇਹ ਉੱਪਰ ਵਾਲੀ ਇਕੁਏਸ਼ਨ ਬਣ ਜਾਂਦਾ। Thus, the process of multiplying a function of x by delta of x minus a and integrating over all x is equivalent to the process of substituting a for x। ਤਾਂ ਫਿਰ ਇੱਕ ਐਕਸ਼ਨ ਦੇ x ਦੇ ਇੱਕ ਫੰਕਸ਼ਨ ਨੂੰ ਗੁਣਾ ਕਰਨ ਦੀ ਜਿਹੜੀ ਪ੍ਰੋਸੈਸ ਹੈ ਡੈਲਟਾ ਆਫ x ਮਾਈਨਸ a ਦੇ ਨਾਲ ਅਤੇ ਫਿਰ ਇੰਟੀਗ੍ਰੇਟ ਕਰਨਾ ਜਿਹੜਾ ਸਾਰੇ ਐਕਸਾਂ ਦੇ ਲਈ ਇਹ ਉਸ ਪ੍ਰੋਸੈਸ ਦੇ ਬਰਾਬਰ ਹੈ ਜਿਸ ਦੇ ਵਿੱਚ ਅਸੀਂ ਐਕਸ ਦੀ ਜਗ੍ਹਾ ਏ ਸਬਸਟੀਟਿਊਟ ਕਰਦੇ ਹਾਂ ਏ ਭਰਦੇ ਹਾਂ। This general result holds also if the function of x is not a numerical one but is a vector or linear operator depending on x। ਤਾਂ ਫਿਰ ਜਿਹੜਾ ਇਹ ਆਮ ਨਤੀਜਾ ਇਹ ਉਸ ਵੇਲੇ ਵੀ ਲਾਗੂ ਹੁੰਦਾ ਹੈ ਜੇਕਰ ਜਿਹੜਾ ਫੰਕਸ਼ਨ x ਦਾ ਇਹ ਕੋਈ ਨੂਮੈਰੀਕਲ ਕੋਈ ਸੰਖਿਆ ਨਾ ਹੋਵੇ ਸਗੋਂ ਇੱਕ ਵੈਕਟਰ ਹੋਵੇ ਜਾਂ ਇੱਕ ਲੀਨੀਅਰ ਆਪਰੇਟਰ ਹੋਵੇ ਜੋ ਕਿ ਐਕਸ ਦੇ ਉੱਤੇ ਡਿਪੈਂਡ ਕਰਦਾ ਹੁੰਦਾ। The real range of integration in this equation and this x minus a वाली equation need not be from -∞ to +∞ but may be over any domain surrounding the critical point at which the delta function does not vanish। ਤਾਂ ਫਿਰ ਜਿਹੜੀ ਇਸ ਇੰਟੀਗ੍ਰੇਸ਼ਨ ਦੀ ਰੇਂਜ ਹੈ ਇਸ ਨੂੰ ਜ਼ਰੂਰੀ ਨਹੀਂ ਹੈ ਕਿ -∞ ਤੋਂ +∞ ਤੱਕ ਹੋਵੇ ਸਗੋਂ ਇਹ ਕਿਸੇ ਵੀ ਐਸੀ ਡੋਮੇਨ ਦੇ ਆਲੇ ਦੁਆਲੇ ਹੋ ਸਕਦੀ ਹੈ ਕ੍ਰਿਟੀਕਲ ਪੁਆਇੰਟ ਦੇ ਉੱਤੇ ਐਟ ਵਿਚ ਦਾ ਡੈਲਟਾ ਫੰਕਸ਼ਨ ਡਜ਼ ਨਾਟ ਵਿਨਿਸ਼ ਜਿਸ ਦੇ ਉੱਤੇ ਡੈਲਟਾ ਫੰਕਸ਼ਨ ਜਿਹੜਾ ਖਤਮ ਨਹੀਂ ਹੁੰਦਾ। If in future the limits of integration will usually be omitted in such equations, it being understood that the domain of integration is a suitable one। ਤਾਂ ਅੱਗੇ ਜਿਹੜਾ ਹੋਰ ਅਸੀਂ ਅੱਗੇ ਪੜਾਂਗੇ ਉਸ ਦੇ ਵਿੱਚ ਜਿਹੜੀਆਂ ਇੰਟੀਗ੍ਰੇਸ਼ਨ ਦੀਆਂ ਲਿਮਟਾਂ ਹੈ ਇਹਨਾਂ ਨੂੰ ਆਮ ਤੌਰ 'ਤੇ ਨਹੀਂ ਲਿਖਿਆ ਜਾਵੇਗਾ ਅਜਿਹੀਆਂ ਕੁਐਸਚਨ ਦੇ ਵਿੱਚ ਕਿਉਂਕਿ ਇਹ ਸਮਝਿਆ ਜਾਵੇਗਾ ਕਿ ਜਿਹੜੀ ਇੰਟੀਗ੍ਰੇਸ਼ਨ ਦੀ ਡੋਮੇਨ ਹੈ ਇਹ ਇੱਕ ਢੁਕਵੀਂ ਡੋਮੇਨ ਹੈ। Equation integral from -∞ to +∞ f of x delta of x dx is equal to f of 0 and the second equation integral from -∞ to +∞ f of x delta of x minus a dx is equal to f of a show that although an improper function does not itself have a well-defined value when it occurs as a factor in an integrand the integral has a well-defined value। ਇਹ ਦੋਵੇਂ ਇਕੁਏਸ਼ਨਾਂ ਜਿਹੜੀਆਂ ਇਹ ਦਿਖਾਉਂਦੀਆਂ ਹਨ ਕਿ ਬੇਸ਼ੱਕ ਜਿਹੜਾ ਇੰਪਰੋਪਰ ਫੰਕਸ਼ਨ ਹੈ ਡੈਲਟਾ ਫੰਕਸ਼ਨ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਚੰਗੀ ਤਰ੍ਹਾਂ ਪਰਿਭਾਸ਼ਿਤ ਮੁੱਲ ਨਹੀਂ ਰੱਖਦਾ ਤਾਂ ਜਦੋਂ ਇਹ ਇੱਕ ਕਿਸੇ ਇੰਟੀਗ੍ਰੈਂਡ ਦੇ ਵਿੱਚ ਇੱਕ ਫੈਕਟਰ ਦੇ ਤੌਰ ਦੇ ਉੱਤੇ ਵਾਪਰਦਾ ਹੁੰਦਾ ਤਾਂ ਫਿਰ ਇਹ ਇੱਕ ਇਸਦਾ ਇੰਟੀਗਰਲ ਜਿਹੜਾ ਇਹ ਇੱਕ ਬਹੁਤ ਚੰਗੀ ਤਰ੍ਹਾਂ ਪਰਿਭਾਸ਼ਿਤ ਕੀਤਾ ਮੁੱਲ ਚੰਗੀ ਪਰਿਭਾਸ਼ਿਤ ਕੀਤੀ ਵੈਲਿਊ ਰੱਖਦਾ ਹੈ। In quantum theory, whenever an improper function appears, it will be something which is to be used ultimately in an integrand। ਤਾਂ ਕੁਆਂਟਮ ਥਿਊਰੀ ਦੇ ਵਿੱਚ ਜਿੱਥੇ ਵੀ ਕੋਈ ਫੰਕਸ਼ਨ ਜਦੋਂ ਵੀ ਕਿਤੇ ਦਿਸਦਾ ਹੈ ਇੰਪਰੋਪਰ ਫੰਕਸ਼ਨ ਡੈਲਟਾ ਫੰਕਸ਼ਨ ਇਟ ਵਿਲ ਬੀ ਸਮਥਿੰਗ ਇਹ ਜਿਹੀ ਚੀਜ਼ ਹੁੰਦਾ ਹੈ ਜਿਸ ਚੀਜ਼ ਟੂ ਬੀ ਯੂਜ਼ਡ ਅਲਟੀਮੇਟਲੀ ਇਨ ਐਨ ਇੰਟੀਗਰੈਂਟ ਜਿਸ ਨੂੰ ਕਿ ਇੰਟੀਗਰੈਂਟ ਦੇ ਵਿੱਚ ਵਰਤਿਆ ਜਾਣਾ ਹੁੰਦਾ ਹੈ।
Therefore, it should be possible to rewrite the theory in a form in which the improper functions appear all through only in integrands. ਤਾਂ ਇਸ ਤਰ੍ਹਾਂ ਨਾਲ ਇਹ ਸੰਭਵ ਹੈ ਕਿ ਜਿਹੜੀ ਥਿਊਰੀ ਹੈ ਉਸ ਨੂੰ ਦੁਬਾਰਾ ਲਿਖਿਆ ਜਾਵੇ ਇਸ ਰੂਪ ਦੇ ਵਿੱਚ ਜਿਸ ਦੇ ਵਿੱਚ ਇੰਪਰੋਪਰ ਫੰਕਸ਼ਨਸ ਨੇ ਜਿਹੜੇ ਇਹ ਸਿਰਫ ਇੰਟੀਗਰੈਂਡਾਂ ਦੇ ਵਿੱਚ ਹੀ ਦਿਸਣ। One could then eliminate the improper functions altogether। ਤਾਂ ਫਿਰ improper functions ਇਹਨਾਂ ਨੂੰ ਇਕੱਠਿਆਂ ਖਤਮ ਕੀਤਾ ਜਾ ਸਕਦਾ ਹੈ। The use of improper functions thus does not involve any lack of rigor in the theory, but is merely a convenient notation enabling us to express in a concise form contain certain relations in concise form certain relations which we could, if necessary, rewrite in a form not involving improper functions but only in a cumbersome way which would tend to obscure the argument। ਤਾਂ ਜਿਹੜੇ ਇੰਪਰੋਪਰ ਫੰਕਸ਼ਨਾਂ ਦੀ ਵਰਤੋਂ ਹੈ ਇਸ ਦੇ ਵਿੱਚ ਕਿਸੇ ਵੀ ਕਿਸਮ ਦੀ ਜਿਹੜੀ ਥਿਊਰੀ ਦੀ ਕਠੋਰਤਾ ਦੀ ਕਮੀ ਸ਼ਾਮਲ ਨਹੀਂ ਹੁੰਦੀ, ਬਟ ਇਟ ਇਜ਼ ਮੀਅਰਲੀ ਏ ਕਨਵੀਨੀਅੰਟ ਨੋਟੇਸ਼ਨ। ਸਗੋਂ ਇਹ ਇੱਕ ਆਸਾਨ ਕਰਨ ਵਾਲੀ ਨੋਟੇਸ਼ਨ ਹੈ ਜੋ ਕਿ ਸਾਨੂੰ ਜਿਹੜੀਆਂ ਕੁਝ ਜਿਹੜੇ ਰਿਲੇਸ਼ਨ ਨੇ ਇਸ ਦੇ ਵਿੱਚ ਉਹਨਾਂ ਨੂੰ ਇੱਕ ਸੰਖੇਪ ਰੂਪ ਦੇ ਵਿੱਚ ਦਰਸਾਉਣ ਦੇ ਲਈ ਯੋਗ ਕਰਦੀ ਹੈ। ਜੇਕਰ ਜ਼ਰੂਰੀ ਹੁੰਦਾ ਤਾਂ ਅਸੀਂ ਇਸ ਨੂੰ ਰੀਰਾਈਟ ਇਨ ਏ ਫਾਰਮ ਨਾਟ ਇਨਵੋਲਵਿੰਗ ਇੰਪਰੋਪਰ ਫੰਕਸ਼ਨ, ਤਾਂ ਅਸੀਂ ਇਸ ਤਰ੍ਹਾਂ ਦੇ ਰੂਪ ਦੇ ਵਿੱਚ ਵੀ ਲਿਖ ਸਕਦੇ ਹਾਂ ਕਿ ਇੰਪਰੋਪਰ ਫੰਕਸ਼ਨਾਂ ਦੀ ਵਰਤੋਂ ਨਾ ਕਰਨੀ ਪਵੇ, ਬਟ ਓਨਲੀ ਇਨ ਏ ਕੰਬਰਸਮ ਵੇ ਵਿਚ would tend to obscure the argument। ਸਗੋਂ ਇਹ ਇੱਕ ਕਠੋਰ ਤਰੀਕਾ ਹੈ ਅਗਰ ਅਸੀਂ ਇੰਪਰੋਪਰ ਫੰਕਸ਼ਨਾਂ ਦੀ ਵਰਤੋਂ ਨਾ ਕਰੀਏ ਜੋ ਸਾਨੂੰ ਤਰਕ ਦੇ ਅਸਪਸ਼ਟ ਕਰਨ ਵੱਲ ਲੈ ਕੇ ਜਾਏਗਾ। An alternative way of defining the delta function is the differential coefficient epsilon prime of x of the equation epsilon of x given by epsilon of x is equal to 0 where x is less than 0। ਤਾਂ ਫਿਰ ਡੈਲਟਾ ਫੰਕਸ਼ਨ ਨੂੰ ਪਰਿਭਾਸ਼ਿਤ ਕਰਨ ਦਾ ਇੱਕ ਹੋਰ ਅਲਟਰਨੇਟ ਤਰੀਕਾ ਜਿਹੜਾ ਉਹ ਹੈ ਡਿਫਰੈਂਸ਼ੀਅਲ ਕੋਐਫੀਸ਼ੀਐਂਟ ਜਿਹੜਾ epsilon of x ਹੈ function epsilon prime of x of the function epsilon of x given by ਜਿਹੜਾ ਕਿ epsilon of x is equal to 0 ਦੇ ਨਾਲ ਦਿੱਤਾ ਜਾਂਦਾ ਹੈ। ਇਹ ਤਰੀਕਾ ਡਿਫਰੈਂਸ਼ੀਅਲ ਕੋਐਫੀਸ਼ੀਐਂਟ ਲਿਖਣ ਦਾ ਜਿੱਥੇ x ਆ ਜਿਹੜਾ ਉਹ ਜਿੱਥੇ 0 ਤੋਂ ਛੋਟਾ ਹੁੰਦਾ ਹੈ। ਤੇ ਅਗਰ epsilon of x is equal to 1 ਹੁੰਦਾ ਅਗਰ x 0 ਤੋਂ ਵੱਡਾ ਹੁੰਦਾ। We may verify that this is equivalent to the previous definition by substituting epsilon prime of x for delta of x in the left hand side of this equation and integrating by parts। ਤਾਂ ਅਸੀਂ ਇਸ ਨੂੰ ਸਾਬਿਤ ਕਰ ਸਕਦੇ ਹਾਂ ਕਿ ਇਹ ਜਿਹੜੀ ਸਾਡੀ ਪਹਿਲੀ ਪਰਿਭਾਸ਼ਾ ਹੈ epsilon of x ਨੂੰ delta of x ਦੇ ਨਾਲ ਸਬਸਟੀਟਿਊਟ ਕਰਨ ਵਾਲੀ ਇਸ ਦੀ ਲੈਫਟ ਹੈਂਡ ਸਾਈਡ ਨੂੰ ਜਿਹੜੀ ਇਕੁਏਸ਼ਨ ਦੀ ਲੈਫਟ ਹੈਂਡ ਸਾਈਡ ਹੈ f of x delta of x ਦੀ ਤਾਂ ਤੇ ਫਿਰ ਅਸੀਂ ਇੰਟੀਗ੍ਰੇਟ ਬਾਈ ਪਾਰਟਸ ਰਾਹੀਂ ਅਸੀਂ ਇਸ ਨੂੰ ਸਾਬਿਤ ਕਰ ਸਕਦੇ ਹਾਂ। We may find for g1 and g2 two positive numbers। ਅਸੀਂ g1 ਤੇ g2 ਦੋ ਪੋਜ਼ਿਟਿਵ ਨੰਬਰ ਖੋਜ ਸਕਦੇ ਹਾਂ ਇਸ ਇਕੁਏਸ਼ਨ ਦੇ ਵਿੱਚ ਜਿਵੇਂ ਜਿਨ੍ਹਾਂ ਦੀ ਜਿਹੜੀ ਇੰਟੀਗ੍ਰੇਸ਼ਨ ਦੀ ਲਿਮਿਟ ਹੈ -g2 ਤੋਂ ਲੈ ਕੇ g1 ਤੱਕ ਹੋਵੇ। f of x epsilon prime of x dx is equal to
f of x epsilon prime of x ਇਸ ਦੀ ਜਿਹੜੀ ਲਿਮਿਟ ਹੈ ਇੱਥੇ ਅਸੀਂ ਇੱਥੇ ਇੰਟੀਗ੍ਰੇਸ਼ਨ ਨੂੰ ਜਦੋਂ ਕਰਦੇ ਹਾਂ f of x dx ਦੀ ਤਾਂ ਇਹ ਲਿਮਿਟ -g2 ਤੋਂ g1 ਤੱਕ ਹੈ ਮਾਈਨਸ ਲਿਮਿਟ g1 -g2 ਤੋਂ g1 ਤੱਕ ਦੀ ਲਿਮਿਟ ਨਾਲ ਇੰਟੀਗ੍ਰੇਸ਼ਨ f prime of x epsilon of x dx is equal to f of g1 minus integral from 0 to g1 f prime of x dx is equal to f of 0. In agreement with this original equation where integral from minus infinity to plus infinity f of x delta of x dx is equal to f of 0 जो कि इस दे नाल सहमत हुंदा है The delta function appears whenever one differentiates a discontinuous function. ਜਿਹੜਾ ਡੈਲਟਾ ਫੰਕਸ਼ਨ ਹੈ ਇੱਥੇ ਦਿਸਦਾ ਜਦੋਂ ਵੀ ਕਿਸੇ ਡਿਸਕੰਟੀਨਿਊਸ ਅਨਿਰੰਤਰ ਫੰਕਸ਼ਨ ਨੂੰ ਡਿਫਰੈਂਸ਼ੀਏਟ ਕੀਤਾ ਜਾਂਦਾ ਹੈ There are a number of elementary equations which one can write down about delta functions. ਡੈਲਟਾ ਫੰਕਸ਼ਨਾਂ ਦੇ ਬਾਬਤ ਲਿਖੀਆਂ ਜਾਣ ਵਾਲੀਆਂ ਜਿਹੜੀਆਂ ਬੁਨਿਆਦੀ ਇਕੁਏਸ਼ਨਾਂ ਨੇ ਉਹਨਾਂ ਦੀ ਇੱਕ ਗਿਣਤੀ ਹੁੰਦੀ ਹੈ These equations are essentially rules of manipulation for algebraic work involving delta functions. ਇਕੁਏਸ਼ਨਾਂ ਜ਼ਰੂਰੀ ਤੌਰ 'ਤੇ ਡੈਲਟਾ ਫੰਕਸ਼ਨਾਂ ਨੂੰ ਸ਼ਾਮਲ ਕਰਨ ਵਾਲੇ ਅਲਜਬਰਿਕ ਕੰਮ ਦੇ ਲਈ ਮੈਨੂਪੂਲੇਸ਼ਨਾਂ ਦੇ ਨਿਯਮ ਹੁੰਦੇ ਹਨ ਦਖਲਅੰਦਾਜ਼ੀ ਕਰਨ ਦੇ ਨਿਯਮ ਹੁੰਦੇ ਹਨ The meaning of any of these equations is that its two sides give equivalent results as factors in an integrand. ਇਹਨਾਂ ਚੋਂ ਹਰੇਕ the meaning of any of these ਇਹਨਾਂ ਚੋਂ ਹਰੇਕ ਇਕੁਏਸ਼ਨ ਦਾ ਜਿਹੜਾ ਅਰਥ ਹੈ ਉਹ ਇਹ ਹੈ ਕਿ ਇਸ ਦੀਆਂ ਦੋਵੇਂ ਜਿਹੜੀਆਂ ਸਾਈਡਾਂ ਨੇ ਉਹ ਇੰਟੀਗ੍ਰੈਂਡ ਦੇ ਵਿੱਚ ਫੈਕਟਰਾਂ ਦੇ ਤੌਰ 'ਤੇ ਨਤੀਜੇ ਬਰਾਬਰ ਨਤੀਜੇ ਦਿੰਦੀਆਂ ਹਨ ਐਗਜ਼ਾਮਪਲਸ ਆਫ ਸੱਚ ਇਕੁਏਸ਼ਨਸ ਆਰ ਤਾਂ ਅਜਿਹੀਆਂ ਇਕੁਏਸ਼ਨਾਂ ਦੀ ਜਿਹੜੀਆਂ ਉਦਾਹਰਨਾਂ ਨੇ ਡੈਲਟਾ ਆਫ ਮਾਈਨਸ ਐਕਸ ਇਜ਼ ਇਕੁਅਲ ਟੂ ਡੈਲਟਾ ਆਫ ਐਕਸ ਅਤੇ ਇੱਥੇ ਐਕਸ ਦੀ ਵੈਲਿਊ ਅਗਰ ਮਾਈਨਸ ਵੀ ਕਰ ਦਿੱਤੀ ਜਾਵੇ ਤਾਂ ਵੀ ਉਹ ਵੈਲਿਊ ਡੈਲਟਾ ਆਫ ਐਕਸ ਦੇ ਬਰਾਬਰ ਰਹਿੰਦੀ ਹੈ ਅਤੇ ਐਕਸ ਮਲਟੀਪਲਾਈਡ ਬਾਈ ਡੈਲਟਾ ਆਫ ਐਕਸ ਇਜ਼ ਇਕੁਅਲ ਟੂ 0 ਤੀਜੀ ਇਕੁਏਸ਼ਨ ਹੈ ਡੈਲਟਾ ਆਫ ਏ ਐਕਸ is equal to a raised to power minus 1 delta of x where a is positive. Delta of x square minus a square is equal to half a inverse multiplied by delta of x minus a plus delta of x plus a where a is positive. अगली क्वेश्चन है इंटीग्रल ऑफ डेल्टा एक्स डेल्टा ऑफ ए माइनस एक्स डी एक्स एंड मल्टीप्लाइड बाय डेल्टा ऑफ एक्स माइनस ए बी एक्स माइनस बी इज इक्वल टू डेल्टा ऑफ ए माइनस बी एफ ऑफ एक्स मल्टीप्लाइड बाय डेल्टा ऑफ एक्स माइनस ए इज इक्वल टू एफ ए मल्टीप्लाइड बाय डेल्टा ऑफ एक्स माइनस ए Equation delta of minus x is equal to delta of x which merely states that delta of x is an even function of its variable x is trivial. ਤਾਂ ਜਿਹੜੀ ਇਹ ਪਹਿਲੀ ਇਕੁਏਸ਼ਨ ਹੈ delta of minus x is equal to delta of x is ਇਹ ਸਿਰਫ ਇਹ ਬਿਆਨ ਕਰਦੀ ਹੈ ਕਿ delta of x ਹੈ ਜਿਹੜਾ ਇਹ ਆਪਣੇ ਵੇਰੀਏਬਲ x ਦਾ ਇੱਕ ਈਵਨ ਫੰਕਸ਼ਨ ਹੈ
जिथे जिहड़ा एक्स है बहुत सूखम हुंदा है। To verify x multiplied by delta of x is equal to 0, take any continuous function of x f of x। ਤਾਂ इस इक्वेशन ਨੂੰ ਵੈਰੀਫਾਈ ਕਰਨ ਲਈ ਕਿ x ਦੇ ਨਾਲ ਮਲਟੀਪਲਾਈ ਕੀਤਾ ਹੋਇਆ ਡੈਲਟਾ ਆਫ x 0 ਹੁੰਦਾ। ਕੋਈ ਵੀ ਫੰਕਸ਼ਨ x ਦਾ ਲਓ ਜਿਵੇਂ fx, ਤੇ ਫਿਰ ਇਸ ਨੂੰ ਇੰਟੀਗ੍ਰੇਸ਼ਨ ਕਰੋ। ਇੰਟੀਗਰਲ ਆਫ f of x x of delta of x dx is equal to 0 from minus infinity to plus infinity। f of x delta of x dx is equal to f of 0। ਇਸ ਤੋਂ ਅਸੀਂ ਇਹ ਦੇਖ ਸਕਦੇ ਹਾਂ thus x of delta of x as a factor in an integrand is equivalent to 0, where which is just the meaning of x of delta of x, x multiplied by delta of x is equal to 0। Delta of a multiplied by x is equal to inverse a delta of x, where a is positive, and delta of x square minus a square is equal to half a inverse delta of x minus a plus delta of x plus a, where a is positive। ਇਹ ਜਿਹੜੀਆਂ ਦੋਵੇਂ ਇਕੁਏਸ਼ਨਾਂ ਨੇ ਇਟ ਮੇ ਬੀ ਵੈਰੀਫਾਈਡ ਬਾय ਸਿਮਿਲਰ ਐਲੀਮੈਂਟਰੀ ਆਰਗੂਮੈਂਟਸ। ਇਹ ਵੀ ਮਿਲਦੇ ਜੁਲਦੇ ਬੁਨਿਆਦੀ ਤਰਕਾਂ ਦੇ ਨਾਲ ਸਾਬਤ ਕੀਤੀਆਂ ਜਾ ਸਕਦੀਆਂ। To verify integral of delta of minus x dx delta of x minus b is equal to delta of x minus a b, a minus b, take any continuous function of a, suppose करो f of a लेने ਅਸੀਂ इसनूं साबित करन दे लई। then f integral from f integral of f of a dA integral of delta a minus x dx delta of x minus b is equal to integral of delta of x minus b dx integral of f a dA delta of a minus x is equal to integral delta of x minus b dx f of x is equal to integral of f of a dA delta of x minus b। Thus the two sides of integral delta of a minus x dx delta of x minus b is equal to delta of a minus b are equivalent as factors in the integrand with a as variable of integration। ਜਿਹੜੀਆਂ ਦੋਵੇਂ ਸਾਈਡਾਂ ਨੇ ਇਸ ਇਕੁਏਸ਼ਨ ਦੀਆਂ ਇਹ ਬਰਾਬਰ ਹੁੰਦੀਆਂ ਨੇ ਕਿਉਂਕਿ ਜਿਹੜਾ ਇੰਟੀਗ੍ਰੈਂਡ ਹੈ a ਵਾਲਾ ਇਹ ਇੰਟੀਗ੍ਰੇਸ਼ਨ ਦਾ ਵੇਰੀਏਬਲ ਹੁੰਦਾ ਹੈ। It may be shown in the same way that they are equivalent also as factors in an integrand with b as variable of integration, so that equation this is justified from either of these points of view। ਤਾਂ ਇਹ ਵੀ ਦਿਖਾਇਆ ਜਾ ਸਕਦਾ ਇਸੇ ਤਰੀਕੇ ਨਾਲ ਕਿ ਜਿਹੜਾ ਇਹ ਬਰਾਬਰ ਹੁੰਦੀਆਂ show that they are equivalent also as in factors in the integrand ਕਿ ਇੰਟੀਗ੍ਰੈਂਡ ਦੇ ਵਿੱਚ ਜਿਹੜੇ ਫੈਕਟਰ ਨੇ ਇਹਨਾਂ ਦੇ ਤੌਰ ਦੇ ਉੱਤੇ b ਦੇ ਨਾਲ ਜੋ ਇੰਟੀਗ੍ਰੈਂਡ ਹੁੰਦਾ ਇਹ ਇੰਟੀਗ੍ਰੇਸ਼ਨ ਦਾ ਵੇਰੀਏਬਲ ਹੁੰਦਾ। so that equation this is justified from either of these points of view। ਤਾਂ ਇਹਨਾਂ ਵਿੱਚੋਂ ਕਿਸੇ ਵੀ ਨਜ਼ਰੀਏ ਤੋਂ ਇਹ ਜਸਟੀਫਾਈਡ ਹੋ ਜਾਂਦੀ ਹੈ। equation f of x delta of x minus a is equal to f of a delta of x minus a is also easily justified with the help of this equation from two points of view। ਤਾਂ ਜਿਹੜੀ ਇਹ equation ਹੈ f of x multiplied by delta of x minus a is equal to f of a delta of x minus a ਇਹ ਵੀ ਆਸਾਨੀ ਨਾਲ ਸਾਬਤ ਕੀਤੀ ਜਾ ਸਕਦੀ ਹੈ ਇਸ equation ਦੀ ਮਦਦ ਦੇ ਨਾਲ ਦੋਵੇਂ ਨਜ਼ਰੀਆਂ ਤੋਂ।
Equation integral of delta of a minus x dx delta of x minus b is equal to delta of a minus b would be given by an application of integral from minus infinity to plus infinity f of x delta of x minus a dx is equal to f of a with fx is equal to delta of x minus ab। ਇਹ ਜਿਹੜੀ ਇਕੁਏਸ਼ਨ ਹੈ ਇਹ ਵੀ ਇਸ ਇਕੁਏਸ਼ਨ ਦੇ ਇਸ ਦੀ ਇੱਕ ਐਪਲੀਕੇਸ਼ਨ ਦੇ ਦੁਆਰਾ ਦਿੱਤੀ ਜਾ ਸਕਦੀ ਹੈ ਜਿੱਥੇ ਐਫ ਐਕਸ ਹੈ ਜਿਹੜਾ ਇਹ ਡੈਲਟਾ ਆਫ ਐਕਸ ਮਾਈਨਸ ਏ ਬੀ ਜਦੋਂ ਭਰਿਆ ਜਾਂਦਾ ਤਾਂ ਇਹ ਵੀ ਜਿਹੜੀ ਇਕੁਏਸ਼ਨ ਹੈ ਇਹ ਸਾਬਤ ਹੋ ਜਾਂਦੀ ਹੈ। We have here an illustration of the fact that we may often use an improper function as although it were an ordinary continuous function without getting a wrong result। ਅਸੀਂ ਇੱਥੇ ਕੁਝ ਉਦਾਹਰਨਾਂ ਸਾਡੇ ਕੋਲ ਕੁਝ ਉਦਾਹਰਨਾਂ ਹਨ ਇਹਨਾਂ ਤੱਤਾਂ ਦੀਆਂ ਕਿ ਜਿਨ੍ਹਾਂ ਨੂੰ ਅਸੀਂ ਇੱਕ ਇੰਪਰੋਪਰ ਫੰਕਸ਼ਨਾਂ ਦੇ ਤੌਰ 'ਤੇ ਅਕਸਰ ਵਰਤ ਸਕਦੇ ਹਾਂ। ਬੇਸ਼ੱਕ ਇਹ ਇੱਕ ਸਧਾਰਨ ਨਿਰੰਤਰ ਫੰਕਸ਼ਨ ਹਨ, ਬਗੈਰ ਕੋਈ ਗਲਤ ਨਤੀਜਾ ਪ੍ਰਾਪਤ ਕੀਤੇ ਅਸੀਂ ਇਹਨਾਂ ਨੂੰ ਵਰਤ ਸਕਦੇ ਹਾਂ। Equation x multiplied by d of x multiplied by delta of x is equal to 0 shows that whenever one divides both sides of an equation by a variable x which can take on the value 0, one should add on to one side an arbitrary multiple of delta of x, for example from an equation a is equal to b। ਤਾਂ ਜਿਹੜੀ ਇਕੁਏਸ਼ਨ ਹੈ x ਨਾਲ ਗੁਣਾ ਕੀਤਾ ਹੋਇਆ ਡੈਲਟਾ ਆਫ x ਇਜ਼ ਇਕੁਅਲ ਟੂ 0 ਵਾਲੀ ਇਹ ਸਾਬਤ ਕਰਦੀ ਹੈ ਕਿ ਜਦੋਂ ਵੀ ਕਿਸੇ ਇਕੁਏਸ਼ਨ ਨੂੰ ਦੀਆਂ ਦੋਵੇਂ ਸਾਈਡਾਂ ਨੂੰ ਕਿਸੇ ਵੇਰੀਏਬਲ x ਦੇ ਨਾਲ ਭਾਗ ਦਿੱਤਾ ਜਾਂਦਾ ਡਿਵਾਈਡ ਕੀਤਾ ਜਾਂਦਾ which can take on the value 0 ਜੋ ਕਿ 0 ਦਾ ਮੁੱਲ ਲੈ ਸਕਦੀ ਹੈ। one should add on to one side an arbitrary multiple of delta of x। ਤਾਂ ਫਿਰ ਇੱਕ ਸਾਈਡ ਦੇ ਉੱਤੇ ਜਿਹੜਾ ਮਨ 'ਚ ਆ ਗੁਣਾਕ ਆ ਡੈਲਟਾ ਆਫ ਐਕਸ ਦਾ ਇਹ ਜੋੜਿਆ ਜਾ ਸਕਦਾ ਇਸ ਇਕੁਏਸ਼ਨ ਤੋਂ ਕਿ a is equal to b। one equation infer a by x is equal to b by x, one cannot infer a by x is equal to b by x। ਤਾਂ ਅਸੀਂ ਇਸ ਤੋਂ ਇਹ ਅਨੁਮਾਨ ਨਹੀਂ ਲਗਾ ਸਕਦੇ ਕਿ a by x ਹੈ ਜਿਹੜਾ ਉਹ b by x ਦੇ ਬਰਾਬਰ ਹੋਏਗਾ। but only a by x is equal to b by x plus c multiplied by delta of x where c is unknown। ਪਰ ਸਿਰਫ ਅਸੀਂ ਇਹ ਅਨੁਮਾਨ ਲਾ ਸਕਦੇ ਹਾਂ ਕਿ a by x ਹੈ ਜਿਹੜਾ b by x plus c by b by x plus c multiplied by delta x ਹੁੰਦਾ ਜਿੱਥੇ c ਹੈ ਜਿਹੜਾ ਉਹ ਅਗਿਆਤ ਹੁੰਦਾ। as an illustration of work with the delta function we may consider the differentiation of log of x। ਤਾਂ ਅਸੀਂ ਡੈਲਟਾ ਫੰਕਸ਼ਨ ਦੇ ਨਾਲ ਜਿਹੜੇ ਕੰਮ ਦੀਆਂ ਉਦਾਹਰਨਾਂ ਇਹਨਾਂ ਦੇ ਤੌਰ 'ਤੇ ਅਸੀਂ log x ਦੀ ਡਿਫਰੈਂਸ਼ੀਏਸ਼ਨ ਦੀ ਉਦਾਹਰਨ ਤੇ ਵਿਚਾਰ ਕਰ ਸਕਦੇ ਹਾਂ। log x ਦੀ ਡਿਫਰੈਂਸ਼ੀਏਸ਼ਨ ਦੀ ਉਦਾਹਰਨ 'ਤੇ ਜਿਵੇਂ ਕਿ the usual formula dy dx log x is equal to 1 by x requires examination for the neighborhood of x is equal to 0। ਜਿਹੜਾ ਇਹ ਫਾਰਮੂਲਾ ਹੈ log of x ਦੀ ਡਿਫਰੈਂਸ਼ੀਏਸ਼ਨ ਹੈ ਜੋ dx ਦੇ ਨਾਲ ਇਹ y 1/x ਹੁੰਦੀ ਹੈ। ਇਸ ਦੀ ਜਿਹੜੀ ਮੰਗ ਹੁੰਦੀ ਹੈ ਕਿ x is equal to 0 ਦੇ ਗੁਆਂਢ ਦੇ ਵਿੱਚ ਦੇ ਨੇਬਰਹੁੱਡ ਦੇ ਵਿੱਚ ਇਸ ਦੀ ਜਿਹੜੀ ਜਾਂਚ ਕੀਤੀ ਜਾਵੇ। in order to make the reciprocal function 1 by x well defined in the neighborhood of x is equal to 0 in the sense of improper function, we must impose on it an extra condition such that its integral from minus epsilon to plus epsilon vanishes। इस reciprocal function 1 by x ਨੂੰ ਚੰਗੀ ਤਰ੍ਹਾਂ ਪਰਿਭਾਸ਼ਿਤ ਕਰਨ ਦੇ ਲਈ x is equal to 0 ਦੇ ਆਸੇ ਪਾਸੇ
ਤਾਂ ਵੀ ਮਸਟ ਇੰਪੋਜ਼ ਤਾਂ ਸਾਨੂੰ ਅਸੀਂ ਉਸ ਦੇ ਉੱਤੇ ਜ਼ਰੂਰੀ ਇੱਕ ਵਾਧੂ ਸ਼ਰਤ ਵੀ ਇੱਕ ਲਾਗੂ ਕਰਨੀ ਚਾਹੀਦੀ ਹੈ, ਸੱਚ ਦੈਟ ਇਟਸ ਇੰਟੀਗਲ ਫਰੋਮ ਮਾਈਨਸ ਐਪਸਾਈਲਨ ਟੂ ਪਲੱਸ ਐਪਸਾਈਲਨ ਵੈਨਿਸ਼ਸ, ਕਿ ਇਸਦਾ ਜਿਹੜਾ ਇੰਟੀਗਰਲ ਹੈ ਮਾਈਨਸ ਐਪਸਾਈਲਨ ਤੋਂ ਲੈ ਕੇ ਪਲੱਸ ਐਪਸਾਈਲਨ ਤੱਕ ਉਹ ਖਤਮ ਹੋ ਜਾਵੇ। ਜਿਹੜੀ ਸ਼ਰਤ ਹੈ ਉਹ ਸਾਨੂੰ ਇਨ ਦੀ ਸੈਂਸ ਆਫ ਇੰਪਰੋਪਰ ਫੰਕਸ਼ਨ ਦੇ ਤੌਰ 'ਤੇ ਸਾਨੂੰ ਇਸ ਦੇ ਉੱਤੇ ਥੋਪਣੀ ਚਾਹੀਦੀ ਹੈ। With this extra condition, the integral of the right hand side of this equation from minus epsilon to plus epsilon vanishes, while that of the left hand side of this equation equals log of -1, so that this equation is not a correct correct equation। ਤਾਂ ਇਸ ਵਾਧੂ ਸ਼ਰਤ ਦੇ ਨਾਲ ਜਿਹੜਾ ਇਸਦੀ ਸੱਜੇ ਪਾਸੇ ਦਾ ਜਿਹੜਾ ਇਸਦਾ ਇੰਟੀਗਰਲ ਹੈ ਉਹ ਇਸ ਇਕੁਏਸ਼ਨ ਦਾ ਮਾਈਨਸ ਐਪਸਾਈਲਨ ਤੋਂ ਪਲੱਸ ਐਪਸਾਈਲਨ ਤੱਕ ਉਹ ਖਤਮ ਹੋ ਜਾਂਦਾ ਹੈ, ਜਦੋਂ ਕਿ ਜਿਹੜਾ ਖੱਬੇ ਪਾਸੇ ਦਾ ਇਸ ਇਕੁਏਸ਼ਨ ਦਾ ਜਿਹੜਾ ਖੱਬਾ ਪਾਸਾ ਹੈ ਉਹ log of -1 ਦੇ ਬਰਾਬਰ ਹੁੰਦਾ, ਤਾਂ ਜੋ ਇਹ ਜਿਹੜੀ ਇਕੁਏਸ਼ਨ ਹੈ ਇਹ ਸਹੀ ਇਕੁਏਸ਼ਨ ਨਹੀਂ ਹੁੰਦੀ। To correct it, we must remember that taking principal values log x as a pure imaginary term I pi iota pi for negative values of x। ਇਸ ਨੂੰ ਠੀਕ ਕਰਨ ਦੇ ਲਈ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਜਿਹੜੀ log x ਦੀ ਜਿਹੜੀਆਂ ਪ੍ਰਿੰਸੀਪਲ ਵੈਲਿਊਜ਼ ਨੇ ਉਹਨਾਂ ਨੂੰ ਲੈ ਕੇ log x ਹੈ ਜਿਹੜਾ ਐਜ਼ ਏ ਪਿਓਰ ਇਮੈਜਨਰੀ ਟਰਮ, ਇਸ ਦੇ ਵਿੱਚ ਇੱਕ ਸ਼ੁੱਧ ਕਾਲਪਨਿਕ ਰਕਮ ਹੈ ਆਇਓਟਾ ਪਾਈ ਨੈਗੇਟਿਵ ਐਕਸ ਦੀਆਂ ਨੈਗੇਟਿਵ ਵੈਲਿਊਜ਼ ਦੇ ਲਈ। ਐਜ਼ ਐਕਸ ਪਾਸਿਸ ਥਰੂ ਦਾ ਵੈਲਿਊ 0 ਦਿਸ ਪਿਓਰ ਇਮੈਜਨਰੀ ਟਰਮ ਵੈਨਿਸ਼ਸ ਡਿਸਕੰਟੀਨਿਊਟਲੀ। ਜਦੋਂ ਜਿਹੜਾ ਐਕਸ ਹੈ ਇਹ 0 ਦੇ ਵਿੱਚ ਨੂੰ ਲੰਘਦਾ ਹੈ ਤਾਂ ਇਹ ਜਿਹੜੀ ਸ਼ੁੱਧ ਕਾਲਪਨਿਕ ਰਕਮ ਹੈ ਇਹ ਅਨਿਰੰਤਰ ਤੌਰ 'ਤੇ ਖਤਮ ਹੋ ਜਾਂਦੀ ਹੈ। The differentiation of this pure imaginary term gives us the result minus iota pi delta of x, so that dy dx log x is equal to 1 by x should read dy dx log x is equal to 1 by x minus iota pi multiplied by delta of x। ਤਾਂ ਜਿਹੜੀ ਇਸ ਸ਼ੁੱਧ ਕਾਲਪਨਿਕ ਰਕਮ ਦੀ ਡਿਫਰੈਂਸ਼ੀਏਸ਼ਨ ਹੈ ਇਹ ਸਾਨੂੰ ਇਹ ਨਤੀਜਾ ਦਿੰਦੀ ਹੈ ਮਾਈਨਸ ਆਇਓਟਾ ਪਾਈ ਡੈਲਟਾ ਆਫ ਐਕਸ, ਤਾਂ ਜੋ ਜਿਹੜੀ ਇਹ ਡਿਫਰੈਂਸ਼ੀਏਸ਼ਨ ਹੈ log of x is equal to 1 by x ਦੀ, ਇਸ ਨੂੰ ਇਸ ਤਰੀਕੇ ਨਾਲ ਪੜ੍ਹਿਆ ਜਾਣਾ ਚਾਹੀਦਾ dy dx log x is equal to 1 by x minus iota pi multiplied by delta of x। The particular combination of reciprocal function and delta function appearing in this equation plays an important part in the quantum theory of collision processes। ਤਾਂ ਜਿਹੜੀ ਰੈਸੀਪ੍ਰੋਕਲ ਫੰਕਸ਼ਨ ਦੀ ਇਹ ਖਾਸ ਜਿਹੜਾ ਮੇਲ ਹੈ ਅਤੇ ਡੈਲਟਾ ਫੰਕਸ਼ਨ ਹੈ ਜਿਹੜਾ ਇਕੁਏਸ਼ਨ ਦੇ ਵਿੱਚ ਦਿਸਦਾ, ਇਹ ਜਿਹੜੀ ਟਕਰਾਓ ਦੀ ਕੁਆਂਟਮ ਥਿਊਰੀ ਹੈ ਕੋਲੀਜ਼ਨ ਪ੍ਰੋਸੈਸਸ ਦੀ ਟਕਰਾਓ ਵਿਧੀਆਂ ਦੀ ਕੁਆਂਟਮ ਥਿਊਰੀ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਤਾਂ ਅਗਲੇ ਚੈਪਟਰ ਦੇ ਵਿੱਚ ਅਸੀਂ ਪੜ੍ਹਾਂਗੇ ਬੁਨਿਆਦੀ ਵੈਕਟਰਾਂ ਦੇ ਗੁਣ। ਵੀਡੀਓ ਦੇਖਣ ਲਈ ਧੰਨਵਾਦ।